ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਵਿੰਦਰ ਸਿੰਘ, ਇੰਸਟ੍ਰਕਟਰ ਬਾਬਾ ਫਰੀਦ ITI ਕੋਟਸ਼ਮੀਰ। ਅੱਜ ਆਪਾਂ ਗੱਲ ਕਰਾਂਗੇ ਡੀਜ਼ਲ ਮਕੈਨਿਕ ਦੇ ਥਿਊਰੀ ਪੇਪਰ ਪਾਰਟ 2 ਬਾਰੇ, ਜਿਸ ਦਾ ਆਪਣੇ ਕੋਲ ਕੁਐਸਚਨ ਹੈ, ਆਟੋਮੋਬਾਈਲ ਕਾ ਸਿਲੰਡਰ ਬਲਾਕ ਸਮਾਨਯ ਰੂਪ ਸੇ ਕਿਸ ਸੇ ਬਣਾ ਹੋਤਾ ਹੈ। ਯਾਨੀ ਕਿ ਇਹਨਾਂ ਨੇ ਪੁੱਛਿਆ ਵੀ ਆਟੋਮੋਬਾਈਲ ਵਿੱਚ ਸਿਲੰਡਰ ਬਲਾਕ ਕਿਸ ਧਾਤ ਦਾ ਬਣਿਆ ਹੁੰਦਾ ਹੈ। ਆਮ ਤੌਰ 'ਤੇ ਇਹ ਕਾਸਟ ਆਇਰਨ ਦਾ ਹੀ ਬਣਿਆ ਹੁੰਦਾ ਹੈ। ਕੁਛ ਕੁ ਗੱਡੀਆਂ ਜਿਵੇਂ ਫੋਰਡ ਆਈਕਨ ਵਿੱਚ ਜਾਂ ਫੋਰਡ ਦੀਆਂ ਕੁਝ ਹੋਰ ਗੱਡੀਆਂ ਵਿੱਚ ਵੀ ਇਹ ਭਾਗ ਅਲਮੀਨੀਅਮ ਦਾ ਹੀ ਆਇਆ ਹੈ। ਇਹਨਾਂ ਨੇ ਇਹ ਸਵਾਲ ਕੀਤਾ ਹੈ, ਆਮ ਤੌਰ 'ਤੇ ਇਹ ਭਾਗ ਕਿਸ ਧਾਤ ਦਾ ਬਣਿਆ ਹੁੰਦਾ ਹੈ। ਯਾਨੀ ਕਿ ਆਮ ਤੌਰ 'ਤੇ ਇਹ ਜ਼ਿਆਦਾਤਰ ਕਾਸਟ ਆਇਰਨ ਦਾ ਹੀ ਬਣਿਆ ਹੁੰਦਾ, ਇਸ ਲਈ ਇਸ ਦਾ ਆਨਸਰ ਕਾਸਟ ਆਇਰਨ ਹੀ ਹੈ। ਇਨਮੇਂ ਸੇ ਕੌਣ ਸਾ ਇੰਜਨ ਸ਼ੀਤਲਨ ਪ੍ਰਣਾਲੀ ਕਾ ਘਟਕ ਨਹੀਂ ਹੈ? ਯਾਨੀ ਕਿ ਇਹਨਾਂ ਨੇ ਪੁੱਛਿਆ ਹੇਠ ਦਿੱਤੇ ਪਾਰਟਾਂ ਵਿੱਚੋਂ ਕਿਹੜਾ ਪਾਰਟ ਇੰਜਨ ਕੂਲਿੰਗ ਸਿਸਟਮ ਦਾ ਨਹੀਂ? ਪੰਪ, ਇਹਦਾ ਆਨਸਰ ਹੈ ਪੰਪ। ਰੇਡੀਏਟਰ ਵਿੱਚ ਪਾਣੀ ਸਟੋਰ ਕਰਨ ਲਈ ਵਰਤਿਆ ਜਾਂਦਾ ਹੈ, ਉਹਦੇ ਦੋ ਉਸ ਤੋਂ ਮੋਟਰ ਆ ਗਈ ਜੋ ਪੱਖੇ ਨੂੰ ਚਲਾਉਂਦਾ ਹੈ। ਜਿਵੇਂ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਗੱਡੀਆਂ ਚੱਲ ਰਹੀਆਂ ਨੇ, ਜੋ ਆਟੋਮੋਬਾਈਲ ਚੱਲ ਰਿਹਾ ਹੈ, ਉਸ ਵਿੱਚ ਪੱਖਾ ਅਲੱਗ ਤੋਂ ਲੱਗਿਆ ਹੁੰਦਾ, ਜੋ ਉਹਨੂੰ ਕਰੰਟ ਸਿਸਟਮ ਹੁੰਦਾ ਹੈ, ਮੋਟਰ ਚਲਾਉਂਦੀ ਹੈ। ਫੈਨ ਮਤਲਬ ਪੱਖਾ ਤੁਹਾਨੂੰ ਪਤਾ ਹੀ ਹੈ, ਇੰਜ ਪਾਣੀ ਨੂੰ ਠੰਡਾ ਕਰਨ ਲਈ ਵਰਤਿਆ ਜਾਂਦਾ ਹੈ। ਉਸ ਤੋਂ ਅਗਲਾ ਕੁਐਸਚਨ ਆਪਣੇ ਕੋਲ, ਕਨੈਕਟਿੰਗ ਰਾਡ ਮੁੱਖ ਬੇਰਿੰਗ ਕੇ ਲਈ ਪ੍ਰਯੋਗ ਹੋਣੇ ਵਾਲਾ ਬੇਰਿੰਗ ਕਾ ਪ੍ਰਕਾਰ ਕਿਆ ਹੈ? ਯਾਨੀ ਕਿ ਕਨੈਕਟਿੰਗ ਰਾਡ ਦੇ ਬੈਰਿੰਗ ਕਿਸ ਪ੍ਰਕਾਰ ਦੇ ਹੁੰਦੇ ਹਨ? ਉਹ ਹੈ ਬਾਲ ਬੇਰਿੰਗ। ਉਸ ਤੋਂ ਅਗਲਾ ਕੁਐਸਚਨ ਆਪਣਾ, ਡੀਜ਼ਲ ਤੇਲ ਕੀ ਗੁਣਵੱਤਾ ਕਿਸ ਸੇ ਦਰਸਾਈ ਜਾਤੀ ਹੈ? ਇਸਦਾ ਆਨਸਰ ਹੈ ਸੀ, ਕਲੋਰੋਫਿਕ ਵੈਲਿਊ ਸੇ। ਯਾਨੀ ਕਿ ਜੇ ਤੇਲ ਦੀ ਹੈ ਜੋ ਕਲੈਰੀਫਾਈ ਹੈ, ਕਲੈਰਿਟੀ ਹੈ, ਕਿਸ ਨਾਲ ਨਾਪੀ ਜਾਂਦੀ ਹੈ? ਉਹ ਕਲੈਰੀਮਾਨ, ਯਾਨੀ ਕਿ ਕਲੋਰੋਫਿਕ ਵੈਲਿਊ। ਉਸ ਤੋਂ ਅਗਲਾ ਕੁਐਸਚਨ ਹੈ, ਡੀਜ਼ਲ ਇੰਜਨ ਮੇਂ ਟਰਬੋ ਡੈਸ਼ ਦੁਆਰਾ ਸੰਚਾਲਿਤ ਕੀਤਾ ਜਾਂਦਾ ਹੈ? ਇਹਨਾਂ ਨੇ ਪੁੱਛਿਆ ਟਰਬੋ ਚਾਰਜਰ ਡੀਜ਼ਲ ਇੰਜਨ ਵਿੱਚ ਕਿਸ ਦੁਆਰਾ ਚੱਲਦਾ ਹੈ? ਇਸਦਾ ਆਨਸਰ ਹੈ ਐਗਜ਼ਾਸਟ ਗੈਸ। ਤੁਹਾਨੂੰ ਪਤਾ ਹੀ ਹੈ, ਇਸ ਵਿੱਚ ਟਰਬੋ ਚਾਰਜਰ ਵਿੱਚ ਦੋ ਟਰਬਾਈਨ ਹੁੰਦੀਆਂ ਹਨ, ਇੱਕ ਇਨਟੇਕ ਟਰਬਾਈਨ, ਇੱਕ ਐਗਜ਼ਾਸਟ ਟਰਬਾਈਨ। ਜੋ ਐਗਜ਼ਾਸਟ ਪ੍ਰੈਸ਼ਰ ਨਾਲ ਐਗਜ਼ਾਸਟ ਗੈਸਾਂ ਬਾਹਰ ਨਿਕਲਦੀਆਂ ਹਨ, ਤਾਂ ਐਗਜ਼ਾਸਟ ਗੈਸਾਂ ਇਸ ਨੂੰ ਪ੍ਰੈਸ਼ਰ ਨਾਲ ਨਿਕਲਦੀਆਂ, ਇਸ ਦੀ ਐਗਜ਼ਾਸਟ ਟਰਬਾਈਨ ਨੂੰ ਘੁਮਾਉਂਦੀਆਂ ਹਨ। ਉਸਦੇ ਸਮਾਨ ਅੰਤਰ ਹੀ ਇਨਟੇਕ ਟਰਬਾਈਨ ਕੋਮਨ ਸ਼ਾਫਟ ਦੁਆਰਾ ਚੱਲਦੀ ਹੈ, ਇਸ ਲਈ ਇਸਦਾ ਆਨਸਰ ਹੈ ਐਗਜ਼ਾਸਟ ਗੈਸ। ਉਸ ਤੋਂ ਅਗਲਾ ਕੁਐਸਚਨ ਆਪਾਂ, ਪਿਸਟਨ ਕੇ ਨੀਚਲੇ ਹਿੱਸੇ ਕੋ ਕਿਆ ਡੈਸ਼ ਕਿਹਾ ਜਾਂਦਾ ਹੈ? ਇਸਦਾ ਆਨਸਰ ਹੈ ਬੀ, ਸਾਕਟ। ਤੁਹਾਨੂੰ ਇਹਨਾਂ ਨੇ ਪੁੱਛਿਆ ਵੀ ਪਿਸਟਨ ਦੇ ਸਭ ਤੋਂ ਥੱਲੜੇ ਹਿੱਸੇ ਨੂੰ ਕੀ ਕਿਹਾ ਜਾਂਦਾ ਹੈ? ਇਸਦਾ ਆਨਸਰ ਹੈ ਸਾਕਟ। ਜੋ ਇੰਜਨ ਦਾ ਸਭ ਤੋਂ ਨਿਚਲਾ ਹਿੱਸਾ ਉਸਨੂੰ ਸਾਕਟ ਕਹਿੰਦੇ ਹਨ। ਉਸ ਤੋਂ ਅਗਲਾ ਕੁਐਸਚਨ ਆਪਣੇ ਕੋਲ ਹੈ, ਨੀਚੇ ਦਿਖਾਏ ਗਏ ਇੰਜਨ ਕੱਲੇ ਉੱਠ ਕਾ ਪ੍ਰਕਾਰ ਡੈਸ਼ ਹੈ? ਯਾਨੀ ਕਿ ਦਿਖਾਏ ਗਏ ਚਿੱਤਰ ਵਿੱਚ ਇੰਜਨ ਕਿਸ ਪ੍ਰਕਾਰ ਦਾ ਇੰਜਨ ਹੈ? ਇਸਦਾ ਆਨਸਰ ਹੈ ਬੀ, ਕਿਉਂਕਿ ਇਸ ਦੀ ਸ਼ਕਲ ਅੰਗਰੇਜ਼ੀ ਦੇ ਅੱਖਰ ਬੀ ਵਰਗੀ ਦਿਖਦੀ ਹੈ, ਇਸ ਲਈ ਇਸਨੂੰ ਬੀ ਇੰਜਨ ਕਿਹਾ ਜਾਂਦਾ ਹੈ। ਉਸ ਤੋਂ ਅਗਲਾ ਕੁਐਸਚਨ, ਜਦੀ ਇੰਜਨ ਕਾ ਏਕ ਬਲਬ ਦੇਰ ਸੇ ਖੁੱਲ੍ਹਤਾ ਹੈ ਤੋ ਉਸਕੋ ਸੰਪਾਦਿਤ ਕਰਨੇ ਕੇ ਲਈ ਕੌਣ ਸੀ ਤਕਨੀਕ ਦਾ ਸ਼ਬਦ ਪ੍ਰਯੋਗ ਕੀਤਾ ਜਾਂਦਾ ਹੈ? ਯਾਨੀ ਕਿ ਇਹਨਾਂ ਨੇ ਪੁੱਛਿਆ, ਜੇਕਰ ਇੱਕ ਬਲਬ ਇੰਜਨ ਦਾ ਲੇਟ ਖੁੱਲ੍ਹਦਾ ਹੋਵੇ ਤਾਂ ਜਾਂ ਦੇਰ ਨਾਲ ਖੁੱਲ੍ਹਦਾ ਹੋਵੇ ਤਾਂ ਉਸਨੂੰ ਕੀ ਕਹਾਂਗੇ? ਉਸਦਾ ਆਨਸਰ ਹੈ ਸੀ, ਯਾਨੀ ਕਿ ਡਿਲੇ ਕਹਾਂਗੇ। ਉਸ ਤੋਂ ਅਗਲਾ ਕੁਐਸਚਨ ਆਪਣੇ ਕੋਲ, ਇੰਜਨ ਸਿਲੰਡਰ ਕੇ ਅੰਤਰਿਕ ਵਿਆਸ ਕੋ ਡੈਸ਼ ਕਿਹਾ ਜਾਂਦਾ ਹੈ? ਯਾਨੀ ਕਿ ਜੋ ਇੰਜਨ ਦਾ ਸਿਲੰਡਰ ਹੁੰਦਾ ਉਸਦੇ ਅੰਦਰਲੇ ਵਿਆਸ ਨੂੰ ਕੀ ਕਿਹਾ ਜਾਂਦਾ ਹੈ? ਉਸਨੂੰ ਅਸੀਂ ਇਹ ਯਾਨੀ ਕਿ ਬੋਰ ਕਹਿੰਦੇ ਹਨ। ਉਸ ਤੋਂ ਅਗਲਾ ਕੁਐਸਚਨ, ਇੰਜਨ ਸਿਲੰਡਰ ਮੇਂ ਦਬਾਓ ਕੋ ਦਬਾ ਕੇ ਤਹਿਤ ਅੰਤਰਗਤ ਹਵਾ ਕੋ ਧਕੇਲਣੇ ਕੀ ਕਿਰਿਆ ਕੋ ਡੈਸ਼ ਕਿਹਾ ਜਾਂਦਾ ਹੈ? ਇਸਨੂੰ ਇਹਨਾਂ ਨੇ ਪੁੱਛਿਆ ਅੰਦਰ ਨੂੰ ਧੱਕਣ ਲਈ ਹਵਾ ਨੂੰ ਕੀ ਕਿਹਾ ਜਾਂਦਾ? ਇਹਨਾਂ ਵਿੱਚ ਇਸਦਾ ਆਨਸਰ ਹੈ ਸੀ, ਯਾਨੀ ਕਿ ਸੁਪਰ ਚਾਰਿੰਗ ਇੰਜਿੰਗ।
ਜਾਂ ਇਹ ਇੱਕ ਟਰਬੋ ਦੀ ਤਰ੍ਹਾਂ ਹੀ ਕੰਮ ਕਰਦਾ ਹੁੰਦਾ ਹੈ। ਡੀਜ਼ਲ ਇੰਜਣ ਸੇ ਨਿਕਲਣੇ ਵਾਲੀ ਗੈਸੋਂ ਕਾ ਰੰਗ ਕਿਆ ਹੈ, ਆਮ ਤੌਰ 'ਤੇ ਇਹ ਵੋਲਟ ਬੈਂਗਣੀ ਕਲਰ ਦਾ ਹੀ ਕੱਢਦੇ ਆ, ਜਦ ਕਿ ਮਗਲੈਲ ਚੱਕਣ ਲੱਗ ਜਾਵੇ ਜਾਂ ਰਿੰਗ ਡਾਊਨ ਹੋ ਜਾਣ ਗੱਡੀ ਤਾਂ ਚਿੱਟਾ ਧੂੰਆਂ, ਅਤੇ ਜੇ ਈਜੀਅਰ ਬਾਲ ਬੰਦ ਹੋ ਜਾਵੇ ਤਾਂ ਕਾਲਾ ਧੂੰਆਂ ਮਾਰਦੀ ਹੈ। ਪਰ ਇਸ ਦਾ ਆਨਸਰ ਇਹਨਾਂ ਨੇ ਪੁੱਛਿਆ, ਡੀਜ਼ਲ ਇੰਜਣ ਵਿੱਚ ਆਮ ਤੌਰ 'ਤੇ ਗੈਸਾਂ ਦਾ ਰੰਗ ਕੀ ਹੈ, ਉਹ ਹੈ ਬੈਂਗਣੀ ਕਲਰ ਦੀਆਂ ਗੈਸਾਂ ਨਿਕਲਦੀਆਂ ਹਨ। ਉਸ ਤੋਂ ਅਗਲਾ ਕੁਐਸਚਨ ਹੈ, ਡੀਜ਼ਲ ਇੰਜਣ ਮੇਂ ਇੰਜੈਕਟਰ ਔਰ ਹੀਟ ਪਲੱਗ ਕਹਾਂ ਸਥਿਤ ਹੋਤੇ ਹੈ, ਇਸ ਦਾ ਆਨਸਰ ਬੀ ਹੈ। ਆਪਣੇ ਕੋਲ ਅਗਲਾ ਕੁਐਸਚਨ, ਨਿਯਮਤ ਲਿਖ ਚਿਕਨਾਈ ਵਾਲੇ ਤੇਲੋਂ ਮੇਂ ਸੇ ਕਿਸਮੇ ਸਭਸੇ ਜ਼ਿਆਦਾ ਚਿਪਚਿਪਾਪਣ ਹੁੰਦਾ ਹੈ। ਤੁਹਾਨੂੰ ਪਤਾ ਹੀ ਹੈ, ਜਿਵੇਂ ਕਿ ਲੁਬਰੀਕੈਂਟ ਔਇਲ ਦੀ ਗ੍ਰੇਡ ਵੱਧ ਜਾਂਦੀ ਹੈ, ਉਹ ਗਾੜਾ ਅਤੇ ਚਿਪਚਿਪਾਪਣ ਜ਼ਿਆਦਾ ਹੁੰਦਾ ਜਾਂਦਾ ਹੈ। ਇਸ ਲਈ ਇਸ ਦਾ ਆਨਸਰ ਹੈ SAE 80, ਇਸ ਦਾ ਗ੍ਰੇਡ ਤੁਹਾਨੂੰ ਪਤਾ ਹੈ ਸਭ ਤੋਂ ਵੱਧ ਹੈ ਅਤੇ ਇਸ ਵਿੱਚ ਹੀ ਸਭ ਤੋਂ ਵੱਧ ਚਿਪਚਿਪਾਪਣ ਹੋਵੇਗਾ। ਅਗਲਾ ਕੁਐਸਚਨ ਆਪਣੇ ਕੋਲ, ਆਗ ਕੋਹ ਰੋਕਣੇ ਕੇ ਲਈ ਇਨਮੇਂ ਸੇ ਕਿਸ ਤੱਤਵ ਕੋਹ ਹਟਾਉਣ ਕੀ ਆਵਸ਼ਕਤਾ ਹੈ, ਜਾਣੀ ਕਿ ਇਹਨਾਂ ਨੇ ਪੁੱਛਿਆ ਹੈ ਵੀ ਅੱਗ ਨੂੰ ਬੁਝਾਉਣ ਲਈ ਇਹਨਾਂ ਵਿੱਚੋਂ ਕਿਹੜਾ ਤੱਤ ਹਟਾਉਣਾ ਪਵੇਗਾ। ਇਸ ਦਾ ਆਨਸਰ ਹੈ ਆਕਸੀਜਨ, ਤੁਹਾਨੂੰ ਪਤਾ ਹੀ ਹੈ ਆਕਸੀਜਨ ਬਿਨਾਂ ਕਦੇ ਵੀ ਅੱਗ ਨਹੀਂ ਬਲ ਸਕਦੀ, ਇਸ ਲਈ ਇਸ ਦਾ ਆਨਸਰ ਬੀ ਆਕਸੀਜਨ ਹੈ। ਅਗਲਾ ਕੁਐਸਚਨ, ਸਥਿਰ ਡੀਜ਼ਲ ਇੰਜਨ ਕੇ ਬਾਹਰ ਨਿਕਲੇ ਪਾਈਪ ਕੋ ਰੋਧਕ ਸਮੱਗਰੀ ਸੇ ਢਕਣੇ ਕੀ ਕਿਉਂ ਆਵਸ਼ਕਤਾ ਹੈ, ਇਸਦਾ ਆਨਸਰ ਇਹ ਹੈ ਊਸ਼ਮਾ ਕੋ ਸੰਰਕਸ਼ਿਤ ਰੱਖਣੇ ਕੇ ਲੀਏ, ਜਾਣੀ ਕਿ ਹੀਟ ਤੋਂ ਬਚਣ ਲਈ ਇਸ ਦੀ ਵਰਤੋਂ ਕੀਤੀ ਜਾਂਦੀ ਹੈ। ਉਸ ਤੋਂ ਅਗਲਾ ਕੁਐਸਚਨ ਆਪਣੇ ਕੋਲ, CO2 ਅਗਨੀਸ਼ਕ ਕੇ ਇਲਾਵਾ ਕਿਸ ਪ੍ਰਕਾਰ ਕੇ ਅਗਨੀਸ਼ਕ ਸ਼ਮਕ ਕੋ ਉਪਯੋਗ ਬਿਜਲੀ ਕੀ ਆਗ ਪਰ ਕੀਆ ਜਾ ਸਕਤਾ ਹੈ, ਇਸਦਾ ਆਨਸਰ ਸੀ ਹੈ CTC